हेलो जी, नमस्ते, सत श्री अकाल, अस्सलाम वालेकुम। यू आर वाचिंग एजी प्रोडक्शन पीके जी। मैं अजीम बुखारी स्वागत करते हैं थानू अपने पंजाबी चैनल उपर। होप सो गाइस तो सारे ठीक होंगे, वधिया होंगे। तो अज आप जी वीडियो देखने चले हैं जी, हरी सिंह नलवा होना दी पार्ट टू वीडियो आ। पार्ट वन आप वीडियो ऑलरेडी देख चुके हैं, जिससे आपू इना हिस्टरी जानने बारे मौका मिलता कि किन्ने ये सेवा करने वाले शख्स किन्ने बहादुर शख्स से, मतलब किन्ने दलेर शख्स से। लाइक के मैनू याद आ कि लास्ट वीडियो आप जी देखी आ, उस इन्होंने शेरों के नाल मुकाबला भी किया जो जंगल च गए थे। महाराजा रणजीत सिंह के नाल सामने शेर आ जाता, तो इन्हों की तलवार डिग जाती है, तो नठन तो बजाय इन्होंने वो मतलब कि जबाड़े, मतलब हत्थां दे नाल जबाड़े बाड़ पूर दिते सीगे। ते एहो जे महान शख्स नूं मतलब के सुनना ही बड़ी हिम्मत वाली गल हुंदी है, मतलब जान के भी एक कॉन्फिडेंस बंदा बूस्टअप हो जाता। तो वट एवर वो सिखिज़म दे नाल तल्लक आ, बट मैं बीइंग अ मुस्लिम काफ़ी उन्हां तो इंस्पायर होया सीगा कि यार वाकई एहो जे शख्स जिहड़े ना वो हिस्टरी क्रिएट कर जांदे आ। ते उन्होंने जाहिरी गल ते लोग हजे तक उन्होंने जानते आ। ते हुण आपां चल के फिर इन्हां दे पार्ट टू वीडियो देखते हैं, होप सो सानू मजीद उन्हां दे बारे नॉलेज देखने को मिलेगा। ओके, फिर वीडियो स्टार्ट करते हैं। हाँ जी, सत श्री अकाल जी सारिआं नूं, पंजाब मेड़े विच तुहाडा बहुत बहुत स्वागत करते हैं। तो जेकर तुसीं हरी सिंह नलूआ जी के जीवन बारे चंगी तरह जानना चाहते हो तो यह वीडियो का पहला पार्ट देख लिओ, जो कि यह वीडियो तो पहला वाली वीडियो सी, ते ए उस वीडियो का दूसरा पार्ट है। सो इस विच आपां गल करांगे उस सिख जरनैल की बहादरी की, जिस बारे सुन के हर एक इंसान की रूह कंब जाती है, जिसनों सुन के तुहानूं अपने आप से बहुत ज़्यादा माण होगा। सो हुण गल करांगे हरी सिंह नलूआ जी के आखिरी युद्ध की, जो जमरौत के किले से होया सी। सो असीं जदों हरी सिंह नलूआ जी के जीवन बारे गल करते हैं तो जमरौत के किले के युद्ध की गल हमेशा की जाती है। सो उस बारे आप गल करते हैं, जो कि हरी सिंह नलूआ जी का आखिरी युद्ध सी, ते इस विच उन्होंने सफलता भी प्राप्त की सी। ते हरी सिंह नलूआ जी ने जमरौत का किला बनाने तो बाद उत्थे महान सिंह जी नूं तैनात किया सी, ते उन्होंने 800 पैदल, 200 घोड़सवार, 10 वड्डियां तोपां ते 12 छोटियां तोपां ते 80 तोपची दे के हरी सिंह नलूआ जी वापस पिशावर किले विच आ गए। ते हुण उह समां आ गया सी जदों कंवर नौ निहाल सिंह जी का विआह सी। महाराजा रणजीत सिंह जी ने कंवर नौ निहाल सिंह जी का विआह शाम सिंह अटारी जी की बेटी बीबी नानकी जी दे नाल करना सी, ते बड़ी धूमधाम नाल करना सी। ते उन्होंने अपने सारे किल्यां विच संदेश भेज दिते सी कि 25% फौज उत्थे रह जावे ते 75% फौज इत्थे लाहौर आ जावे। ते उस समय एक अंग्रेज ने मुहम्मद खान नूं जाके दस्या कि मुहम्मद खान जिस हरी सिंह नलूए ने अटक नूं फतेह कीता सी, जिसने पिशावर नूं फतेह कीता सी, जिन्हें साडे कोलों जमरौत लै लिया, ते हुण उहदी अख जलाला पर हुण जमरौत दे किले विच बहुत थोड़ियां फौजां ने, ते जेकर हुण हमला कीता जावे तां जमरौत दा किला वापस लिया जा सकदा है, क्योंकि हुण सारी सिख फौज विआह दे विच शामिल होण लई लाहौर गई हुई है। ते फिर मुहम्मद खान ने अपनी स्पीच नाल अपनी फौज विच बहुत ज़्यादा जोश भरिया। ते इत्थे एक उदाहरण भी दिन्या, भारत नूं लुट्टण वालिआं दे नां सी मुहम्मद खान, अमीर खान, ते जिन्हां नूं लुट्टिआ जांदा सी उन्हां दे नाम सी रुलदू राम, मुरली राम। उह छोटे बंदे सी, ते जिन्हां नूं लुट्ट के उह अपने आप नूं बहुत ਵੱਡੇ ਸਮਝਦੇ ਸੀ, ਤੇ ਉਹਨਾਂ ਵਿਚਾਰਿਆਂ ਦਾ ਮੁਹੰਮਦ ਖਾਨ ਦੇ ਨਾਮ ਤੋਂ ਹੀ ਦਿਲ ਉੱਪਰ ਥੱਲੇ ਹੋਣ ਲੱਗ ਜਾਂਦਾ ਸੀ। ਤੇ ਕਾਬਲ ਦਾ ਬਾਦਸ਼ਾਹ ਕਹਿੰਦਾ ਸੀ ਕਿ ਸਾਡੇ ਵੱਡੇ ਵਡੇਰੇ ਭਾਰਤ ਵਿੱਚ ਜਾ ਕੇ ਉੱਥੇ ਦੀਆਂ ਕੁੜੀਆਂ ਫੜ ਕੇ ਲਿਆਉਂਦੇ ਰਹੇ ਨੇ, ਤੇ ਅੱਜ ਇਹ ਭਾਰਤ ਤੋਂ ਆ ਕੇ ਸਾਡੇ ਨਾਲ ਮੱਥਾ ਕਿੱਥੇ ਲਾ ਲੈਣਗੇ, ਇਹਨਾਂ ਤੋਂ ਆਪ ਦੀ ਰੱਖਿਆ ਤਾਂ ਹੋ ਨਹੀਂ ਸਕੀ, ਤੇ ਇਹਨਾਂ ਨੇ ਹੁਣ ਸਾਡੇ ਲੁੱਟ ਦੇ ਰਾਸਤੇ ਬੰਦ ਕਰ ਦਿੱਤੇ ਨੇ। ਤੇ ਇਦਾਂ ਦੇ ਭੜਕਾਊ ਵਿਚਾਰਾਂ ਨਾਲ ਆਪਣੀ ਸੈਨਾ ਨੂੰ ਸਰਗਰਮ ਕੀਤਾ ਉਹਨਾਂ ਨੇ, ਤੇ ਇਸ ਤੋਂ ਬਾਅਦ ਬਾਦਸ਼ਾਹ ਦੇ ਸਿਪਾਹੀ ਮਰਨ ਮਰਾਉਣ ਲਈ ਤਿਆਰ ਹੋ ਗਏ, ਤੇ ਉਹਨਾਂ ਨੇ ਆਖਿਆ ਕਿ ਅਸੀਂ ਨਲੂਏ ਦਾ ਖੂਨ ਪੀ ਕੇ ਦਿਖਾਵਾਂਗੇ, ਤੇ ਉਹਨਾਂ ਨੇ ਕਿਹਾ ਕਿ ਸਿੱਖ ਤਾਂ ਘਰ ਦੀਆਂ ਮੱਛੀਆਂ ਨੇ, ਜਦੋਂ ਜੀ ਕੀਤਾ ਖਾ ਜਾਵਾਂਗੇ, ਇਹਨਾਂ ਦੀ ਸਾਡੇ ਅੱਗੇ ਕੋਈ ਔਕਾਤ ਨਹੀਂ। ਤੇ ਉਹਨਾਂ ਦੇ ਦਿਲ ਵਿੱਚ ਇਹ ਸੀ ਕਿ ਸਾਡੇ ਦੇਸ਼ ਵਿੱਚੋਂ 4 ਗੱਭਰੂ ਭਾਰਤ ਵਿੱਚੋਂ ਦੌਲਤ ਲੁੱਟ ਕੇ ਲਿਆਉਂਦੇ ਸੀ, ਪਰ ਹੁਣ ਇਹ ਕਿਹੜੀ ਮਰਦ ਕੌਮ ਪੈਦਾ ਹੋ ਗਈ ਜੋ ਸਾਨੂੰ ਲਲਕਾਰਦੀ ਹੈ, ਤੇ ਆਪਣੇ ਦੇਸ਼ ਵਿੱਚ ਤਾਂ ਇਹਨਾਂ ਤੋਂ ਰੋਕ ਨਹੀਂ ਹੋਇਆ। ਤੇ ਇਹ ਜੋਸ਼ ਵਿੱਚ ਮੁਹੰਮਦ ਖਾਨ ਦੇ ਪੁੱਤਰ ਤੇ ਹਜ਼ਾਰਾਂ ਪਠਾਨ ਤਿਆਰ ਹੋ ਗਏ, ਤੇ ਇਸ ਤੋਂ ਇਲਾਵਾ ਹੋਰ ਕਈ ਰਾਜੇ 30,000 ਦੀ ਕੁੱਲ ਫੌਜ ਨਾਲ 50,000 ਤੋਪਾਂ ਲੈ ਕੇ ਸ਼ਮੀ ਖਾਨ ਦੀ ਹਵੇਲੀ ਹੇਠ ਇਕੱਠੇ ਹੋ ਗਏ, ਤੇ ਸ਼ਮੀ ਖਾਨ ਨੇ ਲੁੱਡੀ ਖਾਨੇ ਪਹੁੰਚ ਕੇ ਕਈ ਫਰੀਦੀਆਂ ਨੂੰ ਆਪਣੇ ਨਾਲ ਲੈ ਲਿਆ, ਤੇ ਹੁਣ 50,000 ਦੀ ਫੌਜ ਸਣੇ ਜਮਰੌਤ ਕੋਲ ਆ ਪਹੁੰਚਿਆ। ਤੇ ਦੂਜੇ ਪਾਸੇ ਸਿੱਖਾਂ ਦੀ ਜ਼ਿਆਦਾਤਰ ਫੌਜ ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਕੰਵਰ ਨੌ ਨਿਹਾਲ ਦੇ ਵਿਆਹ ਤੇ ਅਟਾਰੀ ਪਹੁੰਚੀ ਹੋਈ ਸੀ।
ਤੇ ਉਹਨਾਂ ਨੇ ਚਾਰੇ ਪਾਸਿਓਂ ਹਮਲਾ ਸ਼ੁਰੂ ਕਰ ਦਿੱਤਾ ਤੇ ਮਹਾਂ ਸਿੰਘ ਜੀ ਆਪਣੀ ਫੌਜ ਨੂੰ ਲੈ ਕੇ ਉਹਨਾਂ ਨਾਲ ਡਟ ਕੇ ਮੁਕਾਬਲਾ ਕਰਨ ਲੱਗੇ ਤੇ ਉਹ ਲੜਾਈ ਦੇ ਦੌਰਾਨ ਬਹੁਤ ਸਾਰੇ ਗੋਲੇ ਵੱਜਣ ਕਾਰਨ ਕਿਲੇ ਦੀ ਇੱਕ ਕੰਧ ਵਿੱਚ ਪਾੜ ਪੈ ਗਿਆ ਤੇ ਇਸ ਤੋਂ ਬਾਅਦ ਮੁਹੰਮਦ ਖਾਨ ਦਾ ਬੇਟਾ ਅਕਬਰ ਖਾਨ ਸ਼ਮੀ ਖਾਨ ਨੂੰ ਕਹਿੰਦਾ ਕਿ ਮੈਂ ਇਹ ਪਾੜ ਵਿੱਚ ਦੀ ਲੰਘ ਕੇ ਕਿਲੇ ਦੇ ਅੰਦਰ ਜਾਣਾ ਤੇ ਫਿਰ ਸ਼ਮੀ ਖਾਨ ਨੇ ਜਵਾਬ ਦਿੱਤਾ ਕਿ ਕਦੇ ਸ਼ੇਰ ਦੀ ਗੁਫਾ ਦੇ ਵਿੱਚ ਜਾਣ ਦਾ ਹੌਸਲਾ ਨਹੀਂ ਕਰੀਦਾ। ਬੇਸ਼ੱਕ ਕਿਲੇ ਦੀ ਕੰਧ ਵਿੱਚ ਪਾੜ ਪੈ ਗਿਆ ਪਰ ਅੰਦਰ ਮਹਾਂ ਸਿੰਘ ਵਰਗਾ ਸ਼ੇਰ ਬੈਠਾ ਤੇ ਉਹਦੇ ਵਿਚਾਰ ਇਹ ਸੀ ਕਿ ਮਰੇ ਹੋਏ ਸਿੱਖ ਦੇ ਕੋਲ ਜਾ ਕੇ ਜੇ ਤੂੰ 7 ਦਿਨ ਬਾਦ ਵੀ ਉਸ ਨੂੰ ਵੰਗਾਰਿਆ ਉਹ ਤਾਂ ਵੀ ਉੱਠ ਕੇ ਖੜਾ ਹੋ ਜਾਂਦਾ, ਤੂੰ ਤਾਂ ਜੂੰਦੇ ਮਹਾਂ ਸਿੰਘ ਕੋਲ ਜਾਣਾ ਚਾਹੁੰਦਾ ਓਏ। ਤੇ ਉਹਨੇ ਕਿਹਾ ਇਦਾਂ ਦੀ ਮੂਰਖ ਮਤੀ ਨਾ ਕਰ, ਕਿਲੇ ਨੂੰ ਘੇਰਾ ਪਾ ਲਾ, ਉੱਥੇ ਰਾਸ਼ਨ ਪਾਣੀ ਜਾਣਾ ਬੰਦ ਕਰ ਦੇ ਤੇ ਫਿਰ ਭੁੱਖੇ ਭਾਣੇ ਸਿੱਖ ਕਿੰਨਾ ਲੜਾਂਗੇ, 3-4 ਦਿਨ ਬਾਅਦ ਆਪਾਂ ਕਿਲੇ ਤੇ ਉਦਾਂ ਵੀ ਜਿੱਤ ਪ੍ਰਾਪਤ ਹੀ ਕਰ ਲਾਂਗੇ। ਤੇ ਉਹ 28 ਅਪ੍ਰੈਲ ਦੇ ਦਿਨ 300 ਸਿੱਖ ਸ਼ਹੀਦ ਹੋ ਗਿਆ ਸੀ ਤੇ ਬਾਕੀ 700 ਜਿਹੜਾ ਉੱਥੇ ਸਿੱਖ ਰਹਿ ਗਿਆ ਸੀ ਤੇ ਉਹਨਾਂ ਨੂੰ ਇਹ ਕਿਹਾ ਕਿ ਤੁਸੀਂ ਇਹ ਯਾਦ ਕਰੋ ਕਿ ਆਪਾਂ ਤਾਂ ਫਿਰ 700 ਆ ਪਰ ਗੁਰੂ ਗੋਬਿੰਦ ਸਿੰਘ ਜੀ ਨੇ 40 ਦੇ ਨਾਲ 10 ਲੱਖ ਦਾ ਮੁਕਾਬਲਾ ਕੀਤਾ ਸੀ ਤੇ ਇਹ ਤਾਂ ਫਿਰ 40-50 ਹਜ਼ਾਰ ਨੇ ਤੇ ਆਪਾਂ 700, ਪਰ ਫਿਰ ਵੀ ਸਾਨੂੰ ਹਰੀ ਸਿੰਘ ਨਲੂਆ ਜੀ ਤੱਕ ਇਹ ਖਬਰ ਪਹੁੰਚਾਉਣੀ ਚਾਹੀਦੀ ਆ ਤੇ ਜੇਕਰ ਉਹ ਫੌਜਾਂ ਲੈ ਕੇ ਆ ਜਾਣ ਤਾਂ ਆਪਾਂ ਇਹ ਕਿਲੇ ਨੂੰ ਆਸਾਨੀ ਨਾਲ ਬਚਾ ਸਕਦੇ ਹਾਂ ਤੇ ਉਹ ਇਸ ਕਿਲੇ ਲਈ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਰਿਸਕ ਨਹੀਂ ਲੈਣਾ ਚਾਹੁੰਦੇ ਸੀ ਕਿਉਂਕਿ ਸਿੱਖਾਂ ਦੀ ਗਿਣਤੀ ਜ਼ਿਆਦਾ ਘੱਟ ਸੀ ਤੇ ਕੁਝ ਜ਼ਖਮੀ ਵੀ ਸੀ। ਇਸ ਕਰਕੇ ਉਹਨਾਂ ਨੇ ਸੋਚਿਆ ਕਿ ਸਾਨੂੰ ਹਰੀ ਸਿੰਘ ਨਲੂਆ ਜੀ ਤੱਕ ਸੁਨੇਹਾ ਭੇਜਣਾ ਚਾਹੀਦਾ ਤੇ ਉਹ ਕੋਈ ਜ਼ਿਆਦਾ ਬਹੁਤੀ ਦੂਰ ਨਹੀਂ ਸੀ, ਜਮਰੌਦ ਦੇ ਕਿਲੇ ਤੋਂ ਪਿਸ਼ਾਵਰ ਦੇ ਕਿਲੇ ਦੀ 9.5 ਮੀਲ ਦੀ ਹੀ ਦੂਰੀ ਸੀ ਤੇ ਫਿਰ ਇਹ ਚਿੱਠੀ ਪਹੁੰਚਾਉਣ ਲਈ ਬੀਬੀ ਸ਼ਰਨ ਕੌਰ ਜੀ ਸਾਹਮਣੇ ਆਏ ਤੇ ਉਹ ਕਹਿੰਦੇ ਕਿ ਇਹ ਚਿੱਠੀ ਮੈਂ ਲੈ ਕੇ ਜਾਵਾਂਗੀ ਤੇ ਬੀਬੀ ਹਰਸ਼ਰਨ ਕੌਰ ਜੀ ਨੇ ਅੱਗੇ ਹੋ ਕੇ ਕਿਹਾ ਇਹ ਗੁਰੂ ਘਰ ਦਾ ਬਹੁਤ ਲੰਬੇ ਸਮੇਂ ਤੋਂ ਕਰਜ਼ ਹੈ ਮੇਰੇ ਤੇ, ਅੱਜ ਮੈਨੂੰ ਮੌਕਾ ਦਿੱਤਾ, ਮੈਂ ਲੈ ਕੇ ਜਾਵਾਂਗੀ। ਤੇ ਬੀਬੀ ਸ਼ਰਨ ਕੌਰ ਇਹ ਉਹੀ ਸੀ ਜਿਨ੍ਹਾਂ ਬਾਰੇ ਆਪਾਂ ਪਹਿਲਾਂ ਗੱਲ ਕਰਦੇ ਹਾਂ ਤੇ ਉਹਨਾਂ ਨੇ ਕਿਹਾ ਕਿ ਜੇਕਰ ਇਹ ਚਿੱਠੀ ਉੱਥੇ ਪਹੁੰਚਦੀ ਆ ਤਾਂ ਉੱਥੋਂ ਇੱਕ ਵੱਡੀ ਤੋਪ ਦਾ ਫਾਇਰ ਕੀਤਾ ਜਾਵੇਗਾ ਤੇ ਜਿਸ ਦੀ ਆਵਾਜ਼ ਸੁਣ ਕੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਚਿੱਠੀ ਹਰੀ ਸਿੰਘ ਨਲੂਆ ਜੀ ਦੇ ਕੋਲ ਪਹੁੰਚ ਚੁੱਕੀ ਆ ਤੇ ਜੇਕਰ ਫਾਇਰ ਨਾ ਹੋਇਆ ਤਾਂ ਤੁਸੀਂ ਸਮਝ ਲਿਓ ਕਿ ਮੈਨੂੰ ਦੁਸ਼ਮਣਾਂ ਨੇ ਘੇਰ ਲਿਆ ਤੇ ਮੈਂ ਸ਼ਹੀਦ ਹੋ ਚੁੱਕੀ ਹਾਂ। ਤੇ ਬੀਬੀ ਸ਼ਰਨ ਕੌਰ ਉੱਥੋਂ ਭੇਸ ਬਦਲ ਕੇ ਨਿਕਲੀ ਤੇ ਬਚਦੀ ਬਚਾਉਂਦੀ ਹਰੀ ਸਿੰਘ ਨਲੂਆ ਜੀ ਦੇ ਕੋਲ ਪਹੁੰਚ ਗਈ ਤੇ ਜਿਸ ਤੋਂ ਬਾਅਦ ਫਿਰ ਫਾਇਰ ਕੀਤਾ ਗਿਆ ਤੇ ਜਮਰੌਦ ਦੇ ਕਿਲੇ ਦੇ ਸਿੰਘਾਂ ਨੂੰ ਪਤਾ ਲੱਗ ਗਿਆ ਸੀ ਕਿ ਬੀਬੀ ਪਿਸ਼ਾਵਰ ਦੇ ਕਿਲੇ ਵਿੱਚ ਪਹੁੰਚ ਚੁੱਕੀ ਹੈ ਤੇ ਹਰੀ ਸਿੰਘ ਨਲੂਆ ਜੀ ਨੇ ਇਹ ਚਿੱਠੀ ਪੜ੍ਹ ਕੇ ਆਪਣੀ ਸਾਰੀ ਫੌਜ ਨੂੰ ਇਕੱਠਾ ਕੀਤਾ ਤੇ ਰਾਤ ਨੂੰ ਹੀ ਉੱਥੋਂ ਨਿਕਲ ਗਏ ਜਦ ਕਿ ਉਹ ਬਿਮਾਰ ਵੀ ਸੀ। ਤੇ ਹਕੀਮ ਨੇ ਕਿਹਾ ਕਿ ਤੁਹਾਡੇ ਜਾਣ ਲਈ ਤੁਹਾਨੂੰ ਅਰੋਗ ਹੋਣਾ ਜ਼ਰੂਰੀ ਹੈ, ਤੁਹਾਨੂੰ ਠੀਕ ਹੋਣਾ ਬਹੁਤ ਜ਼ਰੂਰੀ ਹੈ ਕਿਉਂਕਿ ਜੇ ਤੁਸੀਂ ਨਾ ਰਹੇ ਤਾਂ ਕੋਈ ਹਰੀ ਸਿੰਘ ਨਲੂਆ ਪੈਦਾ ਨਹੀਂ ਹੋਣਾ। ਤੇ ਹਰੀ ਸਿੰਘ ਜੀ ਨੇ ਕਿਹਾ ਕਿ ਜੇ ਮੇਰੀ ਸਿੱਖੀ ਨਾ ਰਹੀ ਤਾਂ ਮੇਰੇ ਵਰਗੇ ਦਾ ਪੈਦਾ ਹੋਣ ਦਾ ਵੀ ਕੋਈ ਫਾਇਦਾ ਨਹੀਂ ਹੋਣਾ, ਜੇ ਅਫਗਾਨਿਸਤਾਨ ਦਾ ਕਿਲਾ ਹੱਥੋਂ ਚਲਾ ਗਿਆ ਤਾਂ ਮੁੜ ਕੇ ਕਿਸੇ ਤੋਂ ਇਹ ਫਤਿਹ ਨਹੀਂ ਹੋਣਾ। ਤੇ ਇਸ ਤੋਂ ਬਾਅਦ ਹਰੀ ਸਿੰਘ ਜੀ ਉੱਥੋਂ ਤੁਰ ਗਏ ਤੇ ਜੋ ਗੱਲ ਹਰੀ ਸਿੰਘ ਜੀ ਨੇ ਕਹੀ ਸੀ ਉਹ ਗੱਲ ਬਿਲਕੁਲ ਸੱਚ ਸੀ ਕਿਉਂਕਿ ਉਹਨਾਂ ਤੋਂ ਬਾਅਦ ਉਸ ਜਗ੍ਹਾ ਤੇ ਅਮਰੀਕਾ ਤੋਂ ਵੀ ਫਤਿਹ ਨਹੀਂ ਹੋ ਸਕੀ ਤੇ ਇਹਨਾਂ ਨੇ ਉੱਥੇ ਪੁੱਜ ਕੇ ਯੁੱਧ ਸ਼ੁਰੂ ਕਰ ਦਿੱਤਾ ਤੇ 40,000 ਪਠਾਣਾਂ ਨੂੰ ਇਹ ਮਾਣ ਸੀ ਕਿ 800 ਬੰਦਿਆਂ ਤੋਂ ਸਾਡਾ ਹੱਲਾ ਨਹੀਂ ਰੋਕਿਆ ਜਾਣਾ ਤੇ ਹੋਰ ਤਾਂ ਹੋਰ ਪਠਾਣਾਂ ਦੀਆਂ ਭੈਣਾਂ ਇਹ ਕਹਿ ਰਹੀਆਂ ਸੀ ਕਿ ਸਾਡੇ ਵੀਰ ਤਾਂ ਸਿੱਖੀ ਨੂੰ ਖਤਮ ਕਰਕੇ ਆਉਣਗੇ, ਪਰ ਇਹਨਾਂ ਨੂੰ ਇਹ ਸੌਦਾ ਬੜਾ ਮਹਿੰਗਾ ਜਾਪਿਆ ਕਿਉਂਕਿ ਹੁਣ ਹਰ ਇੱਕ ਪਠਾਣ ਆਪਣੀ ਜਾਨ ਬਚਾਉਣ ਲਈ ਸਿੱਖਾਂ ਦੇ ਅੱਗੇ ਝੁਕ ਰਿਹਾ ਸੀ ਤੇ ਭਾਜੜਾਂ ਪੈ ਗਈਆਂ ਸੀ ਤੇ ਹੁਣ ਸ਼ਮੀ ਖਾਨ ਜਰਨੈਲ ਵਰਗਾ ਗੁੱਸੇ ਵਿੱਚ ਆ ਗਿਆ ਤੇ ਉਹਨੇ ਸੋਚਿਆ ਕਿ ਹੁਣ ਮੈਨੂੰ ਹੀ ਅੱਗੇ ਜਾਣਾ ਪੈਣਾ ਤੇ ਉਹ ਗੁੱਸੇ ਵਿੱਚ ਹਰੀ ਸਿੰਘ ਨਲੂਆ ਜੀ ਵੱਲ ਵਧਿਆ ਤੇ ਕਿਹਾ ਕਿ ਮੈਂ ਬਹੁਤ ਜਾਨਾਂ ਲਈਆਂ ਨੇ ਤੇ ਤੂੰ ਵੀ ਬਹੁਤ ਮੱਲਾਂ ਮਾਰੀਆਂ ਨੇ, ਆਪਾਂ ਆਪਸ ਵਿੱਚ ਹੀ ਮੁਕਾਬਲਾ ਕਰਦੇ ਹਾਂ। ਤਾਂ ਉਸ ਨੇ ਕਿਹਾ ਕਿ ਮੈਂ ਆਪਣੀ ਤਲਵਾਰ ਨਾਲ ਤੇਰਾ ਸਿਰ ਵੱਢਣਾ ਚਾਹੁੰਦਾ ਤੇ ਮੈਂ ਇਸ ਜੱਗ ਦੇ ਰਹਿੰਦਿਆਂ ਸਿੱਖੀ ਨੂੰ ਮਿਟਾਉਣਾ ਚਾਹੁੰਦਾ, ਆਪਾਂ ਨੇ ਕਿਉਂ ਲੋਕਾਂ ਦੇ ਪੁੱਤਰ ਮਰਾਉਣੇ ਨੇ, ਆਪਾਂ ਦੋਵੇਂ ਜਰਨੈਲ ਆਪਸ ਵਿੱਚ ਹੀ ਯੁੱਧ ਕਰ ਲੈਂਦੇ ਹਾਂ। ਤਾਂ ਹਰੀ ਸਿੰਘ ਜੀ ਨੇ ਕਿਹਾ ਕਿ ਪਹਿਲਾਂ ਤੂੰ ਵਾਰ ਕਰ ਲੈ, ਤੇਰੇ ਮਨ ਵਿੱਚ ਕੋਈ ਵਹਿਮ ਨਾ ਰਹਿ ਜਾਵੇ ਤੇ ਸਾਡੇ ਗੁਰੂ ਨੇ ਵੀ ਕਿਹਾ ਕਿ ਪਹਿਲਾ ਵਾਰ ਸਾਡਾ ਨਹੀਂ ਸਾਡੇ ਦੁਸ਼ਮਣ ਦਾ ਹੋਣਾ ਚਾਹੀਦਾ। ਤਾਂ ਫਿਰ ਸ਼ਮੀ ਖਾਨ ਨੇ 3 ਵਾਰ ਕੀਤੇ ਤੇ ਸਾਰੇ ਹੀ ਹਰੀ ਸਿੰਘ ਜੀ ਨੇ ਰੋਕ ਲਏ ਤੇ ਫਿਰ ਹਰੀ ਸਿੰਘ ਜੀ ਨੇ ਗੁੱਸੇ ਵਿੱਚ ਆ ਕੇ ਕਿਹਾ ਹਾਂ ਬਈ ਤਗੜਾ ਹੋ ਜਾ ਹੁਣ, ਤੇ ਸ਼ਮੀ ਖਾਨ ਨੂੰ ਲੱਗਦਾ ਸੀ ਕਿ ਉਸ ਦਾ ਵਾਰ ਮੋੜਨ ਵਾਲਾ ਅੱਜ ਤੱਕ ਕੋਈ ਪੈਦਾ ਹੀ ਨਹੀਂ ਹੋਇਆ ਤੇ ਹੁਣ ਉਹ ਉੱਥੋਂ ਭੱਜਣ ਦੀ ਸੋਚਣ ਲੱਗਾ ਤੇ ਹਰੀ ਸਿੰਘ ਜੀ ਨੇ ਇੱਕ ਵਾਰ ਹੀ ਕੀਤਾ ਸੀ ਕਿ ਉਸ ਦੀ ਛਾਤੀ ਤੇ ਲੱਗਾ ਤੇ ਉਹ ਘੋੜੇ ਤੋਂ ਨੀਚੇ ਆ ਡਿੱਗਿਆ ਤੇ ਜਦੋਂ ਉਹ ਧਰਤੀ ਤੇ ਡਿੱਗਿਆ ਤਾਂ ਉਹਨੇ ਦੋਨੋਂ ਹੱਥ ਜੋੜ ਲਏ ਤੇ ਹਰੀ ਸਿੰਘ ਜੀ ਨੇ ਤਲਵਾਰ ਪਿੱਛੇ ਕਰ ਲਈ ਤੇ ਉਹਨਾਂ ਨੇ ਕਿਹਾ ਕਿ ਅਸੀਂ ਡਿੱਗੇ ਹੋਏ ਬੰਦੇ ਤੇ ਵਾਰ ਨਹੀਂ ਕਰਦੇ, ਇਸ ਨੂੰ ਲੈ ਜਾਓ। ਸੋ ਇਹ ਸੀ ਸਾਡੇ ਜਰਨੈਲ ਦੇ ਤੇ ਹਰੀ ਸਿੰਘ ਨਲੂਆ ਜੀ ਨੇ ਉਸ ਜੰਗ ਨੂੰ ਸ਼ਾਮ ਤੱਕ ਫਤਿਹ ਕਰ ਦਿੱਤਾ ਸੀ ਤੇ ਸਰਦਾਰ ਨਿਧਾਨ ਸਿੰਘ ਤੇ ਸਰਦਾਰ ਅਮਰ ਸਿੰਘ ਉਹਨਾਂ ਨੇ ਪਠਾਣਾਂ ਦੇ ਪਿੱਛੇ ਜਾ ਕੇ ਉਹਨਾਂ ਦਾ ਹਮਲਾ ਕੀਤਾ ਪਰ ਪਠਾਣ ਅੱਗੇ ਜਾ ਕੇ ਦੁਬਾਰਾ ਉਹਨਾਂ ਤੇ ਹਮਲਾ ਕਰਨ ਲੱਗੇ ਤੇ ਜਦੋਂ ਹਰੀ ਸਿੰਘ ਨਲੂਆ ਜੀ ਨੂੰ ਇਹ ਗੱਲ ਦਾ ਪਤਾ ਲੱਗਿਆ ਤਾਂ ਉਹ ਉਹਨਾਂ ਦੀ ਮਦਦ ਕਰਨ ਲਈ ਨਿਕਲੇ
पर इतिहास नूं कुछ होर ही मंजूर सी क्योंकि हरी सिंह जी नूं रास्ते विच गोलियां लगियां। जिस रास्ते ते ओह जा रहे सी उस रास्ते ते लुके हुए तीन पठान हथियार लैके बैठे सी ते इतिहास विच इन्हां नूं डोगरियां दे भेजे हुए बंदे कहा जांदा है। ते हरी सिंह जी दे नाल उस वक्त दो होर सिख नौजवान सी ते उन्होंने पहला उन्हां दोनों नौजवानों नूं गोलियां मारियां ते बाद विच हरी सिंह नलुआ जी दे दो गोलियां मारियां ते ओह घोड़े दी धौण ते डिग पए। तो उन्होंने अपने घोड़े नूं कहा कि मैनू अज मेरे डेरे तक पहुँचा दे। तो उन्होंने गुरु अगे अरदास की कि मैनू अज इन्ने क सुस दे दी कि मैं तेरे बूहे ते आ जावां, मैनू बगानिया दे बूहे ते ना रोल देवी, नहीं तो सिक्खी नूं बहुत वड्डा दाग लग जाएगा। जे हरी सिंह नलुए दे शरीर नूं कोई चुक के लै गया तो उन्होंने सिक्खी नूं दाग ला देना है। कबीर मोहे मरने का चौ है, मरो तो हर के द्वार। मैं बगानिया दे बूहे ते रोलना नहीं चाहुंदा, मैं तेरे बूहे ते रोलना चाहुंदा, मैनू इन्ने क सुस दे। ते इस तों बाद जमराउत दे किले दे विच लै गया ते जदों महा सिंह ने उन्होंने इस हालत देखा तो उन्होंने पैरों थले तो जमीन निकल गई। तो उन्होंने हरी सिंह जी फड़ के घोड़े तो उतारिया। हरी सिंह जी ने उन्होंने कहा कि डोल ना, मेरिया दो गल्लां ध्यान नाल सुन ली। तो हरी सिंह नलुआ जी ने एक वचन किया तो कहन लगे कि मेरा अंतिम वक्त नेड़े आ गया। तो उन्होंने कहा कि मेरे दो काम कर दौ, जदों तक महाराजा रणजीत सिंह जी की फौज इतने नहीं आ जाती उदों तक मेरी मौत की खबर बाहर ना कढ़ो, नहीं तो यह पठान भजाए हुए भी वापस परत आउणगे जे इन्हां नूं पता लग गया कि हरी सिंह नलुआ चढ़ाई कर गया है। ते दूजा उन्होंने कहा कि एक महाराजा रणजीत सिंह जी नूं मेरे वल्लों चिट्ठी लिखो ते जदों तक उन्हां नूं ये चिट्ठी मिलेगी उदों तक मैं नहीं रहांगा। ते ओह ये चिट्ठी पढ़ के अपनियां फौजां इत्थे भेज देणगे। ते उन्होंने एक चिट्ठी पहला भी लिखी सी जदों ओह इस जंग विच आउण तों पहला पेशावर तों तुरे सी, पर ओह चिट्ठी ध्यान सिंह डोगरे ने रास्ते विच ही रोक ली सी, उन्हां तक पहुँचण ही नहीं दित्ती। पर जदों दूजी चिट्ठी महाराजा रणजीत सिंह जी कोल पहुँची ते उन्होंने पढ़ी तो उन्होंने अखां विचों अथरू आ गए सी क्योंकि उस विच हरी सिंह नलुआ जी की मौत की खबर सी। सो जेकर पंजाब दा राजा रोया सी तां हरी सिंह नलुए जी की मौत ते रोया सी, ये गल याद रखियो। तो जदों उन्हां कोल ये खबर पहुँची सी तां उस वक्त वह इशनान कर रहे सी ते उन्हां दे हाथ विच गड़बा सी ते उन्होंने ध्यान सिंह डोगरे की लत ते मारिया ते कहा मेरी नज़रां तो दूर हो जा। सो 30 अप्रैल की रात नूं हरी सिंह नलुआ जी शहादत पा जांदे ने। सो कमाल की गल है कि अज दे समें विच जेकर निक्की जी गल होवे सातों वह भी नहीं लकाई जांदी। उन्हां समयां दे हिसाब नाल उन्हां दा पेट साफ कीता जांदा है क्योंकि उन्हां समयां विच गर्मी दे विच लाश नूं खराब होण तों बचाउण लई ते खास तरहां दीआं जड़ियां बूटियां ते तेल नूं उन्हां दे पेट विच रख के लाश नूं दुबारा तों सिउं दित्ता सी। ते 7 मई तक दुश्मण तां की इह खबर किले दे सारे सिखां तक भी पहुँचण नहीं दित्ती जांदी कि कौम दा जरनैल शहीद हो गया। ते इत्थों तक इह वी लिखिआ गिआ कि 2 वारी उन्हां दी लाश नूं घोड़े ते बिठा के किले दे चक्कर लवाए गए सी कि दुश्मण देख लवे कि कौम दा जरनैल हरी सिंह नलुआ हाले भी जिंदा है। जदों 7 मई नूं फौज उत्थे पहुंची तां उस वक्त किले दी सारी फौज नूं दस्या गया कि हरी सिंह नलुआ जी नूं अज शहीद होए 6 दिन हो गए ने। सो लास्ट विच यही कहांगे कि जिस कौम दा एड्डा वड्डा जरनैल सी उस कौम नूं अज याद भी नहीं। सो असी अज बहुत ज़्यादा व्यस्त हो चुके हैं अपनी लाइफ दे विच, अपने कम्मां कारां दे विच। सो असी हरी सिंह नलुआ जी वर्गे तां नहीं बन सकते, पर उन्हां दे कहे हुए विचारां ते तां चल सकदे हां। तो यह उदों ही हो सकता है जदों साडा मन अंदर तो मन्नेगा, तो मन उदों ही मन्नेगा जदों असी अपने इतिहास बारे ज़्यादा तो ज़्यादा सही गल है। सो जेकर थानू ये वीडियो वधिया लगी तो भाजी बहुत वधिया वीडियो लगी आ। तो वीडियो के बारे च गल करते चलिए कि इन्नी इंट्रस्टिंग वीडियो, आई मीन के यार असी वाकई अजकल इन्ने बिजी हो चुके हैं अपने कम्मां कारां दे विच कि असी अपनी हिस्टरी भुली बैठे हैं। देखो यार 6 दिन तक वह रोब दबदबा पाने लिए 6 दिन तक उस उन्होंने जी लाश आ घोड़े पर बिठा के मतलब कि चक्कर लवाते रहे कि देखने वाले इंज लगे कि लाश जी मतलब कि जिंदा ने, नलवा सिंह जी जिंदा ने, मतलब उ रोब ही इन्ना सगा उन्हों का। तो दूसरा मैं क्रैडिट दिना जी हरशरण कौर जी ने, तो उन्होंने मैं पिछली वीडियो से हिस्टरी सुनी सी कि वह हिंदू से बाद चो मतलब कि शादी होगी
ਸੀਗੀ ਤੇ ਬਾਅਦ ਚੋਂ ਕੋਈ ਪਠਾਨਾਂ ਨੇ ਆਈ ਥਿੰਕ ਕਬਜ਼ਾ ਕੀਤਾ ਸੀਗਾ ਤੇ ਉਹਨੂੰ ਕਿਡਨੈਪ ਕਰਕੇ ਲੈ ਗਏ ਸੀਗੇ। ਬਾਅਦ ਚੋਂ ਫਿਰ ਮਤਲਬ ਕਿ ਇਹਨਾਂ ਨੇ ਛਡਾਇਆ ਸੀ ਨਲਵਾ ਜੀ ਉਹਨਾਂ ਨੇ ਤੇ ਬਾਅਦ ਚੋਂ ਫਿਰ ਕੀ ਨਾਮ ਹੈ ਉਹ ਉਹਨੇ ਇਨਕਾਰ ਕਰ ਦਿੱਤਾ ਸੀਗਾ ਘਰ ਜਾਣ ਤੋਂ ਮੁੜ ਕੇ ਉਹਨਾਂ ਦੇ ਨਾਲ ਹੀ ਫਿਰ ਰਹਿ ਗਏ ਸੀਗੇ ਤੇ ਉਸ ਟਾਈਮ ਨਲਵਾ ਜੀ ਨੇ ਉਹਨਾਂ ਦਾ ਨਾਮ ਲਿਖਿਆ ਸੀਗਾ ਹਰਸ਼ਰਨ ਕੌਰ ਤੇ ਉਹਨਾਂ ਨੇ ਉਹਦਾ ਹੱਕ ਅਦਾ ਕੀਤਾ। ਲਾਈਕ ਕਿ ਅਗਰ ਉਹ ਕੀ ਨਾਮ ਹੈ ਕੌਰ ਜੀ ਹਰਸ਼ਰਨ ਕੌਰ ਉੱਥੇ ਨਾ ਜਾਂਦੀ ਮੈਸੇਜ ਲੈ ਕੇ ਤਾਂ ਉਹ ਕਿਲ੍ਹਾ ਪਠਾਨਾ ਨੇ ਮਤਲਬ ਕਿ ਫਤਿਹ ਕਰ ਲੈਣਾ ਸੀਗਾ। ਇਹ ਬਹੁਤ ਵੱਡੀ ਮਤਲਬ ਕਿ ਉਹਨਾਂ ਨੇ ਕਿਰਦਾਰ ਅਦਾ ਕੀਤਾ, ਆਪਣਾ ਫਰਜ਼ ਅਦਾ ਕੀਤਾ। ਠੀਕ ਆ, ਦੂਸਰੀ ਗੱਲ ਕਰਦੇ ਚਲੀਏ ਹਰੀ ਸਿੰਘ ਨਲਵਾ ਜੀ ਦੀ। ਮਤਲਬ ਕਿ ਯਾਰ ਐਡੇ ਸਟਰੋਂਗ ਜਰਨੈਲ, ਮਤਲਬ ਮੈਂ ਇਮੈਜਿਨ ਕਰ ਰਿਹਾ ਸੀਗਾ ਕਿ ਯਾਰ ਇੰਨੀ ਪੁਰਾਣੀ ਗੱਲ ਵੀ ਨਹੀਂ ਹੈ, 1837 ਲਾਈਕ 57 'ਚ ਅੰਗਰੇਜ਼ ਅੰਗਰੂਜ਼ ਆਏ ਸੀਗੇ ਅਤੇ ਸਾਡੀ ਹਿਸਟਰੀ ਕਿੱਥੇ ਗਈ? ਮਤਲਬ ਸਾਡੇ ਮਤਲਬ ਪੰਜਾਬ 'ਚ, ਪੰਜਾਬ ਯਾਰ ਮੈਂ ਸਿਰਫ ਪੰਜਾਬ ਦੀ ਗੱਲ ਕਰਾਂਗਾ, ਠੀਕ ਆ, ਬੀਂਗ ਆ ਪੰਜਾਬੀ, ਉਸ 'ਚ ਹਿੰਦੂ ਸਿੱਖ ਮੁਸਲਮਾਨ ਆਪਾਂ ਇਕੱਠੇ ਰਹਿੰਦੇ ਸੀਗੇ। ਠੀਕ ਆ, ਮਹਾਰਾਜਾ ਰਣਜੀਤ ਸਿੰਘ 'ਚ ਸਾਰਿਆਂ ਨੂੰ ਰਾਈਟਸ ਮਿਲਦੇ ਸੀਗੇ, ਠੀਕ ਆ, ਹਿੰਦੂ ਨੂੰ ਸਿੱਖ ਨੂੰ, ਕਿਉਂਕਿ ਉਹ ਚੱਲਦੇ ਸੀਗੇ ਆਪਣੇ ਕੀ ਨਾਮ ਹੈ ਗੁਰੂ ਜੀ ਦੀਆਂ ਦੱਸੀਆਂ ਗਈਆਂ ਗੱਲਾਂ ਦੇ ਉੱਪਰ। ਠੀਕ ਆ, ਅਤੇ ਗੁਰੂ ਨਾਨਕ ਦੇਵ ਜੀ ਨੇ ਕਦੀ ਇਹ ਨਹੀਂ ਦੱਸਿਆ ਕਿ ਯਾਰ ਕਿਸੇ ਦੂਸਰੇ ਮਜ਼ਹਬ 'ਚ ਜ਼ਬਰਦਸਤੀ ਕਬਜ਼ਾ ਕਰਕੇ ਤੁਸੀਂ ਮਤਲਬ ਕਿ ਉਹਨਾਂ 'ਤੇ ਹਮਲਾ ਕਰੋ, ਤੁਸੀਂ ਉਹਨਾਂ ਦੇ ਘਰਾਂ ਨੂੰ ਫਤਿਹ ਕਰੋ, ਇਹੋ ਜਿਹੀ ਕੋਈ ਗੱਲ ਨਹੀਂ ਦੱਸੀ। ਠੀਕ ਆ, ਇਹ ਸਭ ਤੋਂ ਵੱਡੀ ਜਿਹੜੀ ਮੈਨੂੰ ਪੋਜ਼ਿਟਿਵ ਗੱਲ ਲੱਗਦੀ ਆ ਅਤੇ ਉਹ ਸਿੱਖਾਂ ਦੇ ਵਿੱਚ ਇਹ ਲੱਗਦੀ ਆ ਕਿ ਹਮਲਾ ਪਹਿਲੇ ਆਪ ਨਹੀਂ ਕਰਦੇ, ਅਗਲੇ ਦਾ ਦੇਖਦੇ ਨੇ ਕਿ ਅਗਲਾ ਕਿਵੇਂ ਦਾ ਰਿਸਪੋਂਸ ਦੇ ਰਿਹਾ। ਮਤਲਬ ਕਿ ਅਗਲਾ ਪਹਿਲੇ ਉਹ ਅਟੈਕ ਕਰੇਗਾ ਅਤੇ ਫਿਰ ਮਤਲਬ ਕਿ ਬਾਅਦ ਤੁਸੀਂ ਅਟੈਕ ਕਰਨਾ, ਪਹਿਲੇ ਆਪ ਪਹਿਲ ਨਹੀਂ ਕਰਦੇ। ਇਹ ਸਭ ਤੋਂ ਅੱਛੀ ਗੱਲ ਮੈਨੂੰ ਲੱਗੀ ਅਤੇ ਉਸ ਤੋਂ ਬਾਅਦ ਇਹ ਵੀ ਬੜੀ ਮੈਨੂੰ ਹੈਰਾਨਗੀ ਹੋਈ ਕਿ ਯਾਰ ਦੇਖੋ ਇੰਨੇ ਮਹਾਨ ਸ਼ਖਸ ਸੀਗੇ ਨਲਵਾ ਜੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਇਹਨਾਂ ਦੀ ਡੈਥ ਦੀ ਖਬਰ ਸੁਣ ਕੇ ਰੋ ਪਏ। ਮਤਲਬ ਇਸ ਤੋਂ ਵੱਧ ਕੇ ਕਿੰਨਾ ਮਤਲਬ ਖਰਾਜਤ ਸੀਨ ਪੇਸ਼ ਕਰ ਸਕਦੇ ਹਾਂ, ਕ੍ਰੈਡਿਟ ਪੇਸ਼ ਕਰ ਸਕਦੇ ਹਾਂ ਤੁਸੀਂ ਨਲਵਾ ਜੀ ਦੀ ਮਤਲਬ ਕਿ ਹਿਸਟਰੀ ਨੂੰ ਕਿ ਇੰਨੇ ਮਹਾਨ ਸ਼ਖਸ ਸੀਗੇ, ਇੰਨੇ ਓਨੈਸਟ ਸ਼ਖਸ ਆਪਣੇ ਸਿੱਖ ਮਜ਼ਹਬ ਨੂੰ ਲੈ ਕਰ। ਯਾਰ ਮੈਂ ਤਾਂ ਬਹੁਤ ਇੰਸਪਾਇਰ ਹੋਇਆ ਵੀਡੀਓ ਦੇਖ ਕੇ, ਮੈਨੂੰ ਸੱਚੀ ਪੁੱਛੋ ਬਹੁਤ ਅੱਛੀ ਵੀਡੀਓ ਲੱਗੀ। ਮਤਲਬ ਕਿ ਮੈਂ ਖੁਸ਼ ਵੀ ਹੋ ਰਿਹਾ ਕਿ ਮੈਨੂੰ ਇੱਕ ਐਸੇ ਸ਼ਖਸ ਦੇ ਬਾਰੇ 'ਚ ਜਾਣਨ ਨੂੰ ਮਿਲਿਆ ਜਿਹੜਾ ਹੱਕ ਸੱਚ ਲਈ ਲੜਦਾ ਹੁੰਦਾ ਸੀਗਾ। ਠੀਕ ਆ, ਅਤੇ ਹੋਪ ਸੋ ਗਾਇਸ ਤੁਹਾਨੂੰ ਵੀ ਵੀਡੀਓ ਪਸੰਦ ਆਈ ਹੋਏਗੀ ਅਤੇ ਕਮੈਂਟ 'ਚ ਮੈਨੂੰ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਅਤੇ ਮੈਨੂੰ ਮਜ਼ੀਦ ਇਸ ਤਰ੍ਹਾਂ ਦੀ ਵੀਡੀਓ ਤੁਸੀਂ ਇੰਸਟਾਗ੍ਰਾਮ 'ਚ, ਤੁਸੀਂ ਮੈਨੂੰ ਔਰ ਯੂਟਿਊਬ ਦੇ ਕਮੈਂਟ ਬਾਕਸ 'ਚ ਤੁਸੀਂ ਮੈਨੂੰ ਸ਼ੇਅਰ ਕਰ ਸਕਦੇ ਹਾਂ ਲਿੰਕ, ਅਤੇ ਮੈਨੂੰ ਦੇ ਇਜਾਜ਼ਤ ਮੈਂ ਲੈ ਅਗਲੀ ਵੀਡੀਓ 'ਚ। ਥੈਂਕ ਯੂ ਸੋ ਮਚ, ਟੇਕ ਕੇਅਰ, ਅੱਲਾ ਹਾਫਿਜ਼।